ਹਾਲਤਾ ਕਰੋ ਜੇਕਰ ਜਲ ਪਾਣੀ ਛਕਣਾ ਤੇ ਬਿਲਕੁਲ ਸਟੇਜ ਦੇ ਸੱਜੇ ਪਾਸੇ ਲੰਗਰ ਚੱਲ ਰਿਹਾ ਹੈ ਉਹ ਲੰਗਰ ਪਾਣੀ ਛਕ ਕੇ ਦੁਬਾਰਾ ਫੇਰ ਇਸ ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰੋ ਮੈਂ ਬੇਨਤੀ ਕਰਾਂਗਾ ਕਰਨੈਲ ਸਿੰਘ ਜੀ ਗਰੀਬ ਉਹ ਆਪ ਜੀ ਦੇ ਸਾਹਮਣੇ ਵਿਚਾਰ ਰੱਖਣਗੇ ਉਸ ਤੋਂ ਬਾਅਦ ਭਾਈ ਲਖਬੀਰ ਸਿੰਘ ਜੀ ਮਹਾਲਮ ਸਰਪ੍ਰਸਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰਕਾਰ ਕਮੇਟੀ ਉਹ ਤਿਆਰ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲਾਂ ਬੜੀਆਂ ਗੰਭੀਰ ਨੇ ਪਰ ਜੇ ਸੁਣ ਸਕੋ ਤੇ ਜ਼ਰੂਰ ਸੁਣਨਾ ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ ਇੱਥੇ ਪੰਥ ਮਨਸੂਰਾਂ ਦਾ ਪੱਲਦਾ ਏ ਸਾਡੇ ਬੱਚੇ ਵੀ ਖੱਲ ਲੁਹਾ ਸਕਦੇ ਬੇਸ਼ੱਕ ਮਾਣ ਤਬਰੇਜ਼ ਦੀ ਖੱਲ ਦਾ ਏ ਉਹ ਸਿੱਖ ਪਿੱਛੋਂ ਦਸ਼ਮੇਸ਼ ਦਾ ਸਿੰਘ ਬਣਦਾ ਪਹਿਲਾਂ ਸੀਸ ਨਜ਼ਰਾਨੇ ਵਿੱਚ ਘੱਲਦਾ ਏ ਤੋ ਪਿਆਰ ਨਾਲ ਆ ਜਿਹੜਾ 32 ਕਿਸਾਨ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਦੇ ਮੁਖੀ ਅਤੇ ਸਾਡੀਆਂ ਨਿਹੰਗ ਫੌਜਾਂ ਗੁਰੂ ਕੀਆਂ ਲਾਡਲੀਆਂ ਜਿਹੜੀਆਂ ਬਿਰਾਜਮਾਨ ਨੇ ਵਿਦਵਾਨ ਨੇ ਔਰ ਸਾਡਾ ਸੰਤ ਸਮਾਜ ਜੋ ਹੈ ਨਾਨਕ ਸਰ ਕਲੇਰਾਂ ਤੋਂ ਵੀ ਅਰਦਾਸ ਕਰਕੇ ਉੱਠਿਆ ਔਰ ਇਹ ਪੰਜਾਬ ਦੀ ਧਰਤੀ ਤੋਂ ਜੇ ਜਥੇਦਾਰ ਜਸਵੀਰ ਸਿੰਘ ਜੀ ਸਿੰਘ ਸਾਹਿਬ ਮੈਂ ਤਾਂ ਖਾਲਸਾ ਕਹਾਂਗਾ ਤੁਸੀਂ ਰੋਡੇ ਕਹਿੰਦੇ ਰਹੋ ਕੋਈ ਗੱਲ ਨਹੀਂ ਕਿਉਂਕਿ ਪਿੰਡ ਜਿਹੜਾ ਉਹ ਮਸ਼ਹੂਰ ਹੁੰਦਾ ਹੀ ਹੈ ਪਰ ਇਸ ਖਾਲਸੇ ਨੇ ਜੋ ਗੱਲਬਾਤ ਬੜੇ ਪਿਆਰ ਵਿੱਚ ਸੰਤਾਂ ਕੋਲ ਜਾ ਕੇ ਕੀਤੀ ਉਹਦਾ ਅੱਜ ਨਤੀਜਾ ਸਾਨੂੰ ਲੱਗਦਾ ਕਿ ਸਰਕਾਰ ਨੂੰ ਸਾਡੀਆਂ 32 ਕਿਸਾਨ ਜਥੇਬੰਦੀਆਂ ਦੇ ਚਰਨਾਂ ਵਿੱਚ ਅੱਜ ਸੰਤ ਮਹਾਂਪੁਰਖਾਂ ਔਰ ਨਿਹੰਗ ਸਿੰਘਾਂ ਦੀਆਂ ਅਰਦਾਸਾਂ ਔਰ ਬਾਣੀ ਦੇ ਕਾਰਨ ਚਰਨਾਂ 'ਚ ਆਉਣਾ ਹੀ ਪਏਗਾ ਔਰ ਉਹ ਸਮਾਂ ਦੂਰ ਨਹੀਂ ਜੋ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਪੂਰੇ ਵਿਸ਼ਵ ਦੇ ਅੰਦਰ ਜਿਹੜੀਆਂ ਜਥੇਬੰਦੀਆਂ ਨੇ ਯੋਗਦਾਨ ਪਾਇਆ ਇੰਟਰਨੈਸ਼ਨਲ ਢਾਡੀ ਸੰਗੀਤਕਾਰ ਮੰਚ ਜੋ ਹੈ ਢਾਡੀ ਸਭਾ ਪੂਰੇ ਵਿਸ਼ਵ ਦੀ ਉਹ ਵੀ ਸਾਡੇ ਵਿੱਚ ਸ਼ਾਹ ਕੋਟੀ ਸਾਹਿਬ ਸਾਡੇ ਸਾਗਰ ਸਾਹਿਬ ਅਤੇ ਵੱਡੇ ਵੱਡੇ ਸੰਤ ਮਹਾਂਪੁਰਖ ਜੋ ਆਏ ਨੇ ਸਭ ਸਾਡੀਆਂ ਮਹਾਨ ਰੂਹਾਂ ਨੇ ਦਾਸ ਨਤਮਸਤਕ ਹੁੰਦਾ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਵੀ ਅਰਦਾਸ ਹੈ ਕਿ ਭਾਈ ਤੁਹਾਡੇ ਚਰਨਾਂ ਵਿੱਚ ਰਹਿ ਕੇ ਮੇਰੇ ਕਿਸਾਨ ਭਰਾ ਜੋ ਹਨ ਉਹ ਅੱਜ ਬਾਬਾ ਬੰਦਾ ਸਿੰਘ ਬਹਾਦਰ ਫਤਿਹ ਮਾਰਚ ਦੇ ਵਿੱਚ ਦਿੱਲੀ ਦੇ ਤਖਤ ਤੋਂ ਫਤਿਹ ਪਾ ਕੇ ਵਾਪਸ ਜੇ ਮੁੜਨਗੇ ਤਾਂ ਮੇਰਾ ਖਿਆਲ ਹੈ ਇਹ ਇਸੇ ਤਰ੍ਹਾਂ ਜਕਾਰਿਆਂ ਦੀ ਗੂੰਜ ਵਿੱਚ ਸਾਡੀ ਜ਼ਿੰਦਗੀ ਮਹਾਨ ਹੋਵੇਗੀ ਔਰ ਭਾਰਤ ਸਰਕਾਰ ਵੀ ਬਿਲਕੁਲ ਆਪਣੇ ਗੁਨਾਹਾਂ ਤੋਂ ਮਾਫੀਆਂ ਮੰਗ ਕੇ ਜੇ ਉਹ ਇਹਨਾਂ ਦੀਆਂ ਗੱਲਾਂ ਮੰਨਣਗੇ ਤਾਂ ਮੇਰਾ ਖਿਆਲ ਹੈ 32 ਕਿਸਾਨ ਜਥੇਬੰਦੀਆਂ ਜੋ ਹਨ ਆਉਣ ਵਾਲੇ ਸਮੇਂ ਵਿੱਚ ਸੰਤਾਂ ਤੱਕ ਗੱਲ ਪਹੁੰਚਾਓ ਮੈਂ 15-20 ਬੰਦਿਆਂ ਨੂੰ ਪੁੱਛਿਆ ਬਈ 3 ਕਾਨੂੰਨ ਕਾਲੇ ਕੀ ਹਨ ਮੈਨੂੰ ਪਤਾ ਬੜੇ ਲੋਕਾਂ ਨੇ ਨਹੀਂ ਪੜ੍ਹੇ ਨਾ ਕਿਸੇ ਨੂੰ ਅੰਗਰੇਜ਼ੀ ਘੱਟ ਆਉਂਦੀ ਹੈ ਪਰ ਜਿਨ੍ਹਾਂ ਨੇ ਪੜ੍ਹੇ ਹਨ ਉਹਨਾਂ ਨੂੰ ਪਤਾ ਵੀ 3 ਕਾਲੇ ਕਾਨੂੰਨ ਕੀ ਹਨ ਤੋ ਦਾਸ ਨੇ ਜਦੋਂ ਇਹ ਗੱਲ ਕੀਤੀ ਤੇ ਆਖਣ ਲੱਗੇ ਸਾਨੂੰ ਤਾਂ ਪਤਾ ਹੀ ਨਹੀਂ ਕੁਝ ਬੰਦੇ ਉਹ ਮੈਂ ਕਿਹਾ ਰਾਜੇਵਾਲ ਸਾਹਿਬ ਪੁਰਾਣੇ ਮਿੱਤਰ ਨੇ ਸਾਰੇ ਤੁਸੀਂ ਪੁਰਾਣੇ ਦਾਸ ਦੇ ਮਿੱਤਰ ਹੋ ਮੈਂ ਉਹੀ ਬੇਨਤੀ ਕਰ ਰਿਹਾ ਕਿ ਆਓ ਦੇਸ਼ ਦੀ ਮਜਬੂਰੀ ਕਰਨ ਵਿੱਚ ਜਿਹੜਾ ਅੱਜ ਸੰਤ ਸਮਾਜ ਨੇ ਮਾਰਚ ਕੱਢਿਆ ਰਾਜਪੁਰੇ ਦੀ ਧਰਤੀ ਤੋਂ ਬਹੁਤ ਸ਼ਲਾਘਾ ਯੋਗ ਹੈ ਉਹ ਅੱਜ ਵੀ ਦੀਵਾਨ ਲੱਗਾ ਕੱਲ੍ਹ ਵੀ ਦੀਵਾਨ ਲੱਗੇਗਾ ਤੋ ਕੱਲ੍ਹ ਤੱਕ ਜਿਹੜਾ ਜਿਹੜਾ ਵਾਪਸ ਜਾਣਾ ਚਾਹੇਗਾ ਉਹ ਹਾਜ਼ਰੀ ਲਵਾ ਕੇ ਜਾ ਸਕਦਾ ਤੋ ਜਕਾਰੇ ਦੀ ਗੂੰਜ ਵਿੱਚ ਆਪਾਂ ਇਹ ਗੱਲ ਇਹ ਪਿਆਰੇ ਪਿਆਰ ਨਾਲ ਸਤਿਕਾਰ ਨਾਲ ਕਹੀਏ ਕਿਸਾਨ ਭਰਾਵਾਂ ਲਈ ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਪੰਥ ਕੀ ਨਾ ਰਹੀ ਤੋ ਗ੍ਰੰਥ ਕੌਣ ਮਾਨੇਗਾ ਉਹ ਭਰਾਵੋ ਪੰਥ ਬਚਾਉਣ ਵਾਸਤੇ ਦੇਸ਼ ਬਚਾਉਣ ਵਾਸਤੇ ਹਰਿਆਲੀ ਬਚਾਉਣ ਵਾਸਤੇ ਜੇ ਸਾਡੀਆਂ 32 ਜਥੇਬੰਦੀਆਂ ਆਈਆਂ ਤੇ ਆਓ ਤਗੜੇ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਆਦਰ ਮਾਨ ਸਨਮਾਨ ਵੀ ਅਸੀਂ ਕਰੀਏ ਰੱਖੀਏ ਔਰ ਜਿਹੜੇ ਬੇਅਦਬੀਆਂ ਕਰਨ ਵਾਲੇ ਹਨ ਉਹਨਾਂ ਨੂੰ ਵੀ ਤੁਸੀਂ ਜ਼ਰੂਰ
उस गल का सबक पढ़ाओ जिहदे नाल आउण वाला भविख साडी किरसानी का महान हो सके। तो धन्नवाद, वाहिगुरु जी का खालसा, वाहिगुरु जी की फतेह।